आजो आलो आज आलो में जीव जीव दर आजा आजो अस्सलाम वालेकुम वालेकुम सलाम वालेकुम खान साहब की हाल है अल्हम्दुलिल्लाह सब तो आए हैं पापी नु नाल ले आए हैं ठीक है ते आओ आओ नंगा के चाबा चाबा वालेकुम सलाम चल ना बह भी जा ऐनक ला तेन कोई नजर आवे तेरे डिगना जे हम पता नहीं गटर खोलना आया तू आओ आओ जा आंच वड़ दो शुरू ना होना ओके आओ जान जी आओ बो बो तो सती क्या हाल चाल ठीक ठीक ठाक हैं आप अल्लाह ताला मेहरबानी करे हमारे तनों जी सर हाँ जी सर हाँ बिस्मिल्लाह तेन मैं दसिया नहीं सी कि दोस्त ने मेरे तो ना इन अपनी जेवर वेख दे जा तेरी राती गल कर हाँ जी अच्छा अच्छा जी गुलमान भैन जी सर अपना सैट सूट द हाउस शादी है ठीक है सर बिस्मिल्लाह जनाब हाँ जी ते भाई साहब हैप्पी मेरे भाई हाँ जी इन्हों की शादी अच्छा अच्छा जी हाँ बिस्मिल्लाह सर जी की देखा आप समझू ये हिसाब ना बेहतर कोई संगल सुंगल पाना सुंगल इन्ह के हिसाब के ना सर जी ਮਗਰਾਰ ਤੇ ਸਰੀਆ ਨੂੰ ਅੱਛਾ ਲੱਗਣਾ ਵਾ ਕਿਉਂਕਿ ਦੇਖੋ ਨਾ ਬਹੁਤ ਉਹ ਲੰਘ ਰਹੇ ਨੇ ਲਿਆ ਤੁਸੀਂ ਕੀ ਹੁਕਮਕਾਰ ਇਹਨੂੰ ਕੰਮ ਕਰੋ ਜਿਹੜੀ ਤੁਸੀਂ ਗੱਲ ਕਹਿ ਰਹੇ ਤੁਹਾਨੂੰ ਓਕੇ ਦੇ ਤੁਹਾਡੇ ਦੋਸਤ ਆ ਮਿਹਰਬਾਨੀ ਸਰ ਤੁਹਾਡੀ ਮਤਲਬ ਤੁਸੀਂ ਸਹੀ ਮਤਲਬ ਗੱਲ ਕੀਤੀ ਲੇਕਿਨ ਗੱਲ ਆਵੇ ਅੱਛਾ ਸਰ ਜੀ ਮੈਂ ਨਾਮ ਕਿਹੜੀ ਦੁਕਾਨ ਤੇ ਲੈ ਕੇ ਆਏ ਉਹ ਮੇਰੇ ਭਰਾ ਨੇ ਜੁਗਤਾ ਹੀ ਕਰੀ ਜਾ ਰਹੇ ਨੇ ਕਰੀ ਜਾਵੋ ਐਰੋ ਸਰ ਇਹ ਹੈਗਾ ਜਨਾਬ ਸੁਲਾਪੁਰੀ ਔਰ ਇਨਸ਼ਾ ਅੱਲਾਹ ਤਾਲਾ ਬਿਲਕੁਲ ਨਵੇਂ ਸਟੈਲ ਦਾ ਹੈਗਾ ਵਾ ਤੇ ਲਿਹਾਜ਼ਾ ਜਿਹੜੀ ਤਾਂ ਖੀਰ ਦਿਖਾਵਾਂਗੇ ਨਾ ਇਨਸ਼ਾ ਅੱਲਾਹ ਹਾਂਜੀ ਬਿਲਕੁਲ ਨਾ ਉਹ ਅੱਛਾ ਅੱਛਾ ਹਾਂਜੀ ਇਹ ਮੌਜੂਦਾ ਵਕਤ ਹੀ ਹਾਂਜੀ ਇਹ ਦੇਖੋ ਨਾ ਇਹ ਵੀ ਸਟੈਲ ਦਾ ਹੈਗਾ ਵਾ ਹੋਰ ਤੋਂ ਇਲਾਵਾ ਮੇਰੀ ਭੈਣ ਬਹੁਤ ਬਹੁਤ ਅੱਛੀ ਡਿਜ਼ਾਇਨਿੰਗ ਹੈਗੀ ਜਿਹੜੀ ਤੁਸੀਂ ਹੁਕਮ ਕਰਨਾ ਵਾ ਲੇਕਿਨ ਤੁਹਾਡਾ ਭਾਈ ਨਹੀਂ ਲੱਗਣ ਡਿਆ ਇਹ ਤਾਂ ਲੱਗਣ ਡਿਆ ਵੀ ਹੀਰਾ ਦੀ ਭੱਠੀ ਹੁੰਦੀ ਆ ਤੁਸੀਂ ਕਹਿੰਦੇ ਮੇਰੇ ਭਾਈ ਭਾਈ ਫਾਰਮ ਕੀ ਹੋ ਗਿਆ ਤੁਸੀਂ ਸਹੀ ਕਹਿ ਰਹੇ ਹੋ ਲੇਕਿਨ ਯੂ ਹੋ ਗਿਆ ਬੜਾ ਦਿਲ ਰਾਜ਼ੀ ਹੋ ਗਿਆ ਨਹੀਂ ਨਹੀਂ ਅਸੀਂ ਤਾਂ ਦਿਲ ਰਾਜ਼ੀ ਹੋ ਰਿਹਾ ਤਾਂ ਭਾਈ ਗੁਰਫਾਮ ਇਹ ਜਿਹੜਾ ਵਾ ਇਹ ਮਦਰਾਸੀ ਹਾਂਜੀ ਸਰ ਜੀ ਮੈਨੂੰ ਪਹਿਲੇ ਹੀ ਪਤਾ ਸੀ ਕਿ ਇਹ ਮਦਰਾਸੀ ਹੋਣਾ ਵਾ ਬਿਲਕੁਲ ਸਰ ਲੇਕਿਨ ਇਹ ਚੁੱਕ ਲਓ ਕਿਉਂਕਿ ਇਹਨਾਂ ਨੂੰ ਨਹੀਂ ਇਹ ਪਸੰਦ ਆਉਣਾ ਹੱਥ ਲਾ ਕੇ ਤੇਰਾ ਵੇਚ ਲਓ ਨਹੀਂ ਲਾਓ ਹੱਥ ਲਾਓ ਕਾਲਾ ਮੈਂ ਹੋ ਜਾਇਆ ਹੈਲੋ ਠੀਕ ਨਾ ਵੀ ਨਹੀਂ ਆਇਆ ਕਰੋ ਬਹੁਤ ਧੜੀਆਂ ਬੇਬਾ ਆਏਗੀ ਬਸ ਰਾਤਾਂ ਹੀ ਕੁਛ ਨਹੀਂ ਸਾਨੂੰ ਉਹ ਲਾਇਆ ਦੱਸੋ ਤਾਂ ਸਹੀ ਗੁੱਚੀ ਦਾ ਪਰਫਿਊਮ ਲਾਇਆ ਕਿੱਥੇ ਕਿੱਥੇ ਦਾ ਵਾ ਗੁੱਚੀ ਦਾ ਗੁੱਚੀ ਦਾ ਨਾ ਹਾਂਜੀ ਇਹਨੂੰ ਅੰਦਰ ਵੀ ਲਾ ਥੋੜ੍ਹਾ ਚਲੋ ਠੀਕ ਹੋਵੇ ਅੰਦਰ ਅੱਛਾ ਛੱਡ ਦਿਓ ਤੁਸੀਂ ਤੁਸੀਂ ਇਹ ਹੁਕਮ ਕਰੋ ਤੁਹਾਨੂੰ ਐਵੀ ਡਿਜ਼ਾਇਨ ਦਿਖਾਈਏ ਇਹ ਤੋਂ ਇਲਾਵਾ ਤੁਹਾਨੂੰ ਇਹ ਤੋਂ ਇਲਾਵਾ ਇਸ ਤੋਂ ਇਲਾਵਾ ਧਨੋਲਾ ਸਟਾਈਲ ਹੈ ਧਨੋਲਾ ਸਰ ਹਾਂਜੀ ਤੁਹਾਨੂੰ ਸਰ ਪਰਨਾਸ ਦੇ ਆਧਾਰ ਨੇ ਕਿਉਂਕਿ ਸਰ ਤੁਹਾਡਾ ਅੱਜ ਫੇਸ ਹੈ ਨਾ ਤੁਹਾਡਾ ਫੇਸ ਇਸ ਤਰ੍ਹਾਂ ਲੱਗਣਾ ਤੁਸੀਂ ਤਾਂ ਲੱਗਦਾ ਵੀ ਇੱਦਾਂ ਸਮੁੰਦਰੀ ਦੇ ਚੂੜੇ ਹੁੰਦੇ ਆ ਉਹ ਕੀ ਨਿਕਲੇ ਪਹਿਨੋ ਜਿਹੜੇ ਕੋਈ ਪਹਿਨ ਨਹੀਂ ਇਹ ਕੁਛ ਹੀ ਦੇਖੋ ਸਰ ਜੀ ਇਹ ਆਪਣੇ ਜੀ ਦੋ ਮੈਂ ਭਾਅ ਜੀ ਬਸ ਇਸੇ ਤਰ੍ਹਾਂ ਬਸ ਕਿਧਰੋਂ ਕਲਰ ਘਰ ਸੈਰ ਕਰ ਗਏ ਆ ਤੇ ਇਸ ਤਰ੍ਹਾਂ ਉਹਨਾਂ ਜੰਗਲਾਂ 'ਚੋਂ ਲੱਭਾ ਵਾ ਮੈਂ ਕਿੰਨਾ ਜੰਮਦੇ ਲੱਗਦਾ ਵਾ ਇਹ ਚਿੱਦਾਂ ਲੱਗਣ ਦੀ ਤਾਂ ਕੁੱਤੇ ਨੂੰ ਕੁੜੀ ਕੀ ਲਾ ਜੂ ਭਾਈ ਗੁਰੂ ਵਾ ਫਰਦਾ ਤੁਸੀਂ ਸਹੀ ਕਹਿ ਰਹੇ ਹੋ ਕਹਿ ਤੁਸੀਂ ਸਹੀ ਰਹੇ ਹੋ ਹਾਂਜੀ ਲੇਕਿਨ ਸੈੱਟ ਵਿਖਾ ਠੀਕ ਆ ਤੁਹਾਡਾ ਮਾਸ਼ਾ ਨਾਲ ਬਹੁਤ ਮੈਨੂੰ ਪਸੰਦ ਆ ਰਿਹਾ ਨਹੀਂ ਸਰ ਮੈਂ ਤੁਹਾਡੇ ਇਹ ਨਹੀਂ ਗੱਲ ਕਹਿ ਰਹੇ ਨੇ ਮੈਂ ਜਿਵੇਂ ਕਹਿੰਦਾ ਮੈਂ ਤੁਹਾਨੂੰ ਵੈਸੇ ਤੁਹਾਡੀ ਸ਼ਾਨ 'ਚ ਕੋਈ ਪੇਜ ਵੀ ਨਹੀਂ ਕਰ ਸਕਦਾ ਤੁਸੀਂ ਇੱਕ ਗੱਲ ਕਰ ਰਹੇ ਹੋ ਮਾਸ਼ਾ ਅੱਲਾ ਜਿਹੜੇ ਕੰਮ ਆਏ ਉਹ ਕਰੋ ਈਜ਼ੀ ਹੋ ਜਾਓ ਮੈਂ ਕਹਿ ਦਿੱਤਾ ਨਾ ਨਹੀਂ ਦੇਖੋ ਨਾ ਤੁਸੀਂ ਦੇਖੋ ਤੁਹਾਡੇ ਮੀਆਂ ਦੇਖੋ ਕਿਆ ਬਾਤ ਹੈ ਇਹਨਾਂ ਦੇ ਸ਼ਰੀਰ ਦੇ ਖਿਲਾਫ ਨੈਣ ਨਕਸ਼ੇ ਨੇ ਲਿਆ ਇਸ ਕਰਕੇ ਤੁਹਾਨੂੰ ਅੱਡ ਕਰ ਰਹੇ ਤੁਸੀਂ ਭਾਈ ਗੁਰਫਾਮ ਇਸ ਗੱਲ ਨੂੰ ਜਾਣਦੇ ਹੋ ਠੀਕ ਹੈ ਤੁਸੀਂ ਜਿਹੜਾ ਅਸੀਂ ਰਿਸ਼ਤਾ ਵੇਖਿਆ ਨਾ ਤੁਸੀਂ ਵੇਖੋਗੇ ਤੇ ਚੰਨ ਵਰਗੀ ਇਹਦੀ ਬੇਗਮ ਆ ਅੱਛਾ ਜੀ ਹਾਂਜੀ ਸਮਝੋ ਵਿਚਾਰੀ ਨੂੰ ਸਜ਼ਾ ਹੀ ਹੋਈ ਹੈ ਸਜ਼ਾ ਕਾਦੀ ਇੰਨਾ ਟੱਲਣ ਲੋ ਇਸ ਮੇਰਾ ਮੈਂ ਤੈਨੂੰ ਮੈਂ ਪਛਸ ਤੇਰੀ ਕਾਰ ਚੱਲੋ ਇਹ ਨਾ ਹੋਵੇ ਮੈਂ ਇੱਥੇ ਮੁੱਗੀ ਮਾਰ ਕੇ ਸ਼ੀਸ਼ਾ ਤੋੜ ਰਿਹਾ ਨਾ ਪੰਨੀ ਦੁਕਾਨ ਆ ਕਿਉਂ ਨੁਕਸਾਨ ਕਰਨ ਆਈ ਇੱਥੇ ਬਿਸਤੇ ਕਰਾ ਰਹੇ ਤੁਸੀਂ ਸਾਰੀ ਦੀ ਸਾਰੀ ਮੇਰੀ ਤੇ ਇਹ ਦੇਖੋ ਸਰ ਇਹ ਹੈਗਾ ਇਹ ਬਹੁਤ ਨਵਾਂ ਸਟ੍ਰੈਟ ਹੈ ਮੇਰਾ ਵੀ ਦਿਲ ਖੁਸ਼ ਹੋ ਲੈਂਦੇ ਬਕਵਾਸ ਬੰਦ ਕਰ ਦੇ ਆਪਣੀ ਮੈਂ ਤੈਨੂੰ ਕਹਿਣ ਡਿਆ ਮੈਂ ਦੇਖ ਰਿਹਾ ਨਾ ਤੁਹਾਡੇ ਕਿਸੇ ਨੇ ਚੁੰਨੀ ਵਰਤੀ ਸੁਣ ਲੈਂਦੇ
ਚਲੋ ਐ ਮੈਨੂੰ ਗਿਫਟ ਕਰ ਦਿਓ ਵਿਆਹ ਤੋਂ ਬਾਅਦ ਤੈਨੂੰ ਲੈ ਰਿਹਾ ਵਿਆਹ ਤੋਂ ਬਾਅਦ ਕਿਉਂ ਫੁੱਲ ਲੈ ਕੇ ਅੱਛਾ ਸਰ ਪਹਿਲੇ ਭਰਜਾਈ ਦਾ ਤੇ ਇਹ ਹੁਕਮ ਕਰੋ ਵੀ ਆਪਣਾ ਜਿਹੜਾ ਸੈੱਟ ਕਰਨਾ ਕਿੰਨੇ ਤੋਲੇ ਦਾ ਕਰਨਾ ਅੱਛਾ ਇਹ ਕਿੰਨੇ ਤੋਲੇ ਦਾ ਭਾਈ ਗੁਰੂ ਇਹ ਸਰ ਜੀ ਮੌਜੂਦਾ ਵਕਤ ਹੈ ਵਾ ਦੋ ਤੋਲੇ ਦਾ ਤੋਏ ਦੋ ਤੋਲੇ ਦਾ ਤੇ ਅਸਮ ਰੇਟ ਕੀ ਚੱਲ ਰਿਹਾ ਵਾ ਸਰ ਜੀ ਅੱਜ ਰੇਟ ਮੌਜੂਦਾ ਵਕਤ ਹੈ 2,23,000 ਰੁਪਏ ਗੋਲਡ ਦਾ ਰੇਟ ਤੋਲੇ ਦਾ ਹਾਂਜੀ ਤੋਲੇ ਦਾ 12 ਮਾਸ ਹੁਣ ਇਹ ਟੋਟਲ ਕਿੰਨੇ ਦਾ ਬਣ ਗਿਆ ਤਕਰੀਬਨ ਸਰ ਸਾਡੇ 4,50,000 ਨਹੀਂ 9,00,000 ਹਾਰ ਕਾਹਦੇ ਵਾਸਤੇ ਮੰਗਵਾਉਣਾ ਤੂੰ ਕਾਹਦੇ ਵਾਸਤੇ ਲੈ ਰਹੀ ਹੈ ਉਹ ਆਪਣਾ ਨੂੰ ਪਵਾਏਗਾ ਨਾ ਫੇਰ ਪਵਾਵਾਂਗੇ ਸਾਈ ਵਾਲੀ ਝੂਠੀ ਲੈ ਕੇ ਆਉਣੀ ਤੂੰ ਕੀ ਕਰਨਾ ਵਾ 9,00,000 ਦਾ ਬਹੁਤ ਹੁੰਦਾ ਨਾ ਇਸ ਕਰਕੇ ਤਾਂ ਪੁੱਛਿਆ ਵਾ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਸ਼ਾਦੀ ਸਾਡੀ ਹੈ ਪੂਰੇ ਨਾਤੇ 'ਚ ਖਬਰ ਹੋਵੇ ਕਿ ਬਾਈ ਇਹਨਾਂ ਦੇ ਮਿੱਠੂ ਦਾ ਵਿਆਹ ਮਿੱਠੂ ਦਾ ਵਿਆਹ ਤੇ ਇਹਨਾਂ ਦੇ ਬਹਿਨੋਈ ਦੀ ਲਾਸ਼ ਹੋ ਗਈ ਹੈ ਪੂਰੇ ਇਲਾਕੇ 'ਚ ਕਰਨਾ ਚਾਹੁੰਦੇ ਇਹ ਪੁੰਨੇ ਖਾ ਰਹੇ ਹੈ ਕਿ ਲੋਕਾਂ ਨੇ ਪੁੰਨੇ ਖਾ ਰਹੇ ਹੈ ਕਿ ਇੱਧਰ ਆ ਇਹ ਤਾਂ ਫਿਰ ਹੋਈ ਨੇ ਅਗਰੇ ਚਾਹ ਕਰਨੇ ਆ ਪੁੱਛਿਆ ਦੇ ਰਹੇ ਗੱਡੀ ਤੁਹਾਨੂੰ ਤੇ ਅਸੀਂ ਸਾਡੀ ਖੁਸ਼ੀ ਹੀ ਕਰ ਸਕਦੇ ਹਾਂ ਸਾਡੇ ਅਸੀਂ ਪੱਲੇ ਅੱਡ ਕੇ ਤੁਹਾਨੂੰ ਬਦਦੁਆ ਹੀ ਦੇ ਸਕਦੇ ਹਾਂ ਬਾਈ ਗੁਰਸਾਹਿਬ ਤੁਸੀਂ ਸਹੀ ਕਹਿ ਰਹੇ ਹੋ ਲੇਕਿਨ ਗੱਲ ਪਤਾ ਕਿ ਮਕਸਦ ਹੈ ਕਿ ਮੇਰੇ ਘਰ ਨੂੰ ਵੀ ਜ਼ਰਾ ਵੇਖੋ ਨਾ ਮੈਂ ਘਰ ਵੀ ਜਾਣਾ ਬਾਈ ਗੁਰਸਾਹਿਬ ਤੁਸੀਂ ਗੱਲ ਕਰ ਸਹੀ ਰਹੇ ਹੋ ਨੱਥ ਟਿਕਾ ਲੈ ਲਈ ਕਿ ਨੱਥ ਪਾਣੀ ਨੱਥ ਟਿਕਾ ਇਹਨੂੰ ਲਗੇ ਬਾ ਅੱਛਾ ਜੀ ਇਹ ਨਾ ਸਜੀ ਹੈ ਸੈੱਟ ਛੋਟਾ ਜਿਹੜਾ ਕਿ ਤੁਹਾਡੀ ਬੇਗਮ ਵਾਸਤੇ ਤੁਹਾਡੀ ਭਰਜਾਈ ਵਾਸਤੇ ਬਹੁਤ ਹਰਿਆ ਸੈੱਟ ਤਾਂ ਗਿਆ ਤੁਸੀਂ ਕਿਤੇ ਇਸਤੇਮਾਲ ਕਰੋਗੇ ਯਾਦ ਕਰੋਗੇ ਡੋਰਾ ਸੈੱਟ ਬੁੱਢਾ ਜਿਹਾ ਨਹੀਂ ਬੇਟਾ ਇਹ ਜਦੋਂ ਸੈੱਟ ਪਾਏਗੀ ਤੇ ਤੂੰ ਡੋਰਾ ਹੋ ਜਾਏਗਾ ਤੇ ਉਹ ਵਾਰਾ ਮਾਰੇਗੀ ਤੈਨੂੰ ਸੁਣਾਈ ਨੀ ਦੇਗਾ ਸਰਾ ਸ਼ਾਦੀ ਤੇ ਪਾਣਾ ਕੋਰਮਾ ਮਟਨ ਇਹਨਾਂ ਦੀ ਸ਼ਾਦੀ ਵਾਲਾ ਕੀ ਪਾਉਣਾ ਚਾਹੀਦਾ ਆਪਣੇ ਲੋਕ ਪਕਾ ਲਓ ਠੀਕ ਹੈ ਕਿਉਂਕਿ ਜਿੱਦਾਂ ਦਾ ਨੈਣ ਨਕਸ਼ਾ ਨਾ ਬੁਲਾਣਗੇ ਲੋਕੀ ਬੁਲਾਉਂਦੇ ਬੰਦਿਆਂ ਨੂੰ ਇਹਨਾਂ ਚੋਂ ਇਹਨਾਂ ਜੰਗਲਾਂ 'ਚ ਜਾਣਾ ਬਾਂਦਰ ਉਸ ਤੋਂ ਬਾਅਦ ਸ਼ੇਰ ਕਿਤੇ ਨਾ ਕਿਤੇ ਨਾ ਨਾਲ ਸ਼ੇਰ ਵੀ ਜਿਹਨਾਂ ਨਾਲ ਕੁੜੀ ਦੇਣੀ ਨਾ ਉਹ ਇਹਨਾਂ ਕਹਿੰਦਾ ਅੱਗ ਹੀ ਲਾਓ ਤੁਸੀਂ ਸਹੀ ਕਹਿ ਰਹੇ ਭਾਈ ਇਹਨੂੰ ਇੰਨਾ ਗੱਲਾਂ ਦਾ ਕਿੱਥੋਂ ਪਤਾ ਇੱਕੀ ਗੱਲ ਰਿਸ਼ਤੇਦਾਰ ਕੋਈ ਨਿਕਲਿਆ ਪੁਰਾਣਾ ਤੁਹਾਡਾ ਨਾ ਸ਼ਨੀਕਾ ਬਰਾਦਰੀ ਸਾਡੀ ਜੇ ਮੈਨੂੰ ਪਹਿਲਾਂ ਪਤਾ ਹੁੰਦਾ ਨਾ ਹਾਂ ਬੁੱਝ ਕੇ ਇਸ ਦੁਕਾਨ ਤੇ ਲੈ ਕੇ ਆਇਆ ਹਾਂ ਬੁੱਝ ਕੇ ਇਸ ਦੁਕਾਨ ਤੇ ਲੈ ਰਿਸ਼ਤੇਦਾਰ ਦੀ ਅੰਦਰ ਤਾਂ ਰੇਟ ਸੱਚ ਕੀ ਦਹਾਵਾ ਤੇ ਤੁਸੀਂ ਲਾਈਕ ਕਰੋਗੇ ਮੈਂ ਕਿਉਂ ਨਹੀਂ ਭਾਈ ਗੁਰਬਾਮ ਨਹੀਂ ਕਾਸ਼ ਫੋਨ ਪੇਮੈਂਟ ਤੁਸੀਂ ਦੇਣਗੇ ਤੇ ਇਹਨਾਂ ਨੂੰ ਦੇਣੀ ਜੇ ਤਾਂ ਦੇਣੀ ਇਹਨਾਂ ਨੂੰ ਇਹਨਾਂ ਸਰਕਾਰੀ ਬਿੱਲ ਬੁੱਕ ਪਾਉਂਦੀ ਹੈ ਚੈੱਕ ਬੁੱਕ ਜਿਹਨੂੰ ਕਹਿੰਦੇ ਆ ਉਹ ਜ਼ਖਮ ਤੇ ਇਹਨੂੰ ਕਢਾ ਦਿੰਦੇ ਆ ਇਹਨਾਂ ਡਰੈਸ ਕੀ ਡਰੈਸ ਲਾਇਆ ਹੁੰਦੀ ਆ ਮੈਨੂੰ ਚੁੱਪ ਬੱਚਾ ਨੂੰ ਆਤਾ ਤੁਸੀਂ ਕੀ ਕਰਦੇ ਹੋ ਭਾਈ ਮੇਰੀ ਗੱਲ ਸੁਣਾ ਅੱਜ ਉੱਥੇ ਰਹਿਣਾ ਨਾ ਇਹਨੂੰ ਇਹ ਵੀ ਬੇਗਮ ਛੱਡੋ ਪੈਰ ਬੇਗਮ ਵਾਸਤੇ ਤੁਸੀਂ ਆਪਣੀ ਵਾਸਤੇ ਸਾਡੀ ਭਰਜਾਈ ਵਾਸਤੇ ਸਾਡੀ ਭੈਣ ਵਾਸਤੇ ਇੰਨਾ ਵੀ ਦੇ ਤਾਂ ਕੀ ਦੇ ਪਰ ਮੇਰੇ ਤੇ ਹਰ ਚੀਜ਼ ਸੂਟ ਕਰ ਜਾਂਦੀ ਹਾਂ ਕਿਸ ਕੀ ਰਿਵਾਜ ਕਰਦੇ ਤੂੰ ਤਾਂ ਬਾਕੀ ਤੇ ਤੈਨੂੰ ਹਰ ਸ਼ਹਿਰ ਸੂਟ ਕਰਦੇ ਕਰ ਵੀ ਨਹੀਂ ਸਕਦੇ ਮੇਰੇ ਨਾਲ ਵੇਖੋ ਤੇ ਸਹੀ ਚਾਚਾ ਭਤੀਜੀ ਲੱਗਣੇ ਆ ਅਸੀਂ ਦਫਾ ਹੋ ਜਾ ਆਪਣੇ ਘਰ ਚਲੀ ਜਾ ਆਪਣੀ ਕਮਾਈ ਚੋ ਕਿਉਂ ਹਕੀਕਤ ਜਿਹੜੀ ਇਹ ਚੀਜ਼ ਹੈ ਨਾ ਸਿੰਗਾਪੁਰੀ ਇਹ ਅੱਲਾ ਦੀ ਰਹਿਮਤ ਨਾਲ ਤੁਹਾਨੂੰ ਪੂਰੇ ਬਾਜ਼ਾਰ ਚੋਂ ਨਹੀਂ ਮਿਲੇਗੀ ਔਰ ਸੋਨੇ ਦੀ ਗਰੰਟੀ ਇਨਸ਼ਾਅੱਲਾ ਤਾਲਾ ਅੱਲਾ ਦੀ ਰਹਿਮਤ ਨਾਲ 21 ਕੈਰਟ ਦੀ ਚੀਨੀ ਦੇ ਤੁਸੀਂ ਕਿਤੇ ਇਸਤੇਮਾਲ ਕਰੋਗੇ ਵਾਕਿਫ ਵੀ ਕਹੋਗੇ ਕੋਕਾ ਕੋਕਾ
ਕੋਕਾ ਵੀ ਲੈਣਾ ਕੋਕਾ ਜ਼ਰੂਰੀ ਹੈ ਉਹ ਨਾ ਇੱਥੇ ਨਕਾਲ ਪਾਓ ਜਿਹੜੀ ਡੰਗਾਂ ਨੂੰ ਪਾਈ ਉਹ ਸੋਹਣੀ ਲੱਗਣੀ ਹੈ ਮੈਂ ਵੇਖ ਲਾ ਤੂੰ ਗੱਲਾਂ ਕਰੀ ਜਾਂਦਾ ਫਿਰ ਤੂੰ ਕਹਿਣਾ ਮੇਰੀ ਪਸੰਦ ਹੀ ਨਹੀਂ ਆਪਣੇ ਪੱਲਿਓ ਲੈ ਕੇ ਆਪਣੀ ਕਮਾਈ ਚਾਹ ਜਿਹਦਾ ਵਿਆਹ ਰੱਖ ਲਿਆ ਤੂੰ ਚਾਰ ਚੂੜੀਆਂ ਦਿੱਤੀਆਂ ਸੀ ਨਾ ਮੂੰਹ ਖਾਈ ਚ ਮੈਂ ਦਿੱਤੀਆਂ ਫਿਰ ਮੈਂ ਇਹ ਵੀ ਦੇ ਸਕਦਾ ਤੇ ਦਿੱਤੀਆਂ ਸੀ ਨਾ ਚੂੜੀਆਂ ਲੈਣ ਤੋਂ ਪਹਿਲਾਂ ਅਲਾਵਾ ਮੈਂ ਤੁਹਾਨੂੰ ਮੂੰਹ ਨੀ ਵੇਖਣ ਦਿੱਤਾ ਮੈਂ ਦੇਣਾ ਨਹੀਂ ਵੇਖਣ ਦਿੱਤਾ ਤੂੰ ਮੇਰੇ ਤੇ ਸੋਹਣਾ ਲੱਗ ਰਿਹਾ ਪਾਗਲ ਸ਼੍ਰੀ ਤਿੰਨ ਚਾਰ ਸੈੱਟ ਉਹਦੇ ਲੈ ਲੋ ਦੋ ਕੁ ਮੈਨੂੰ ਲੈ ਦਿਓ ਕੰਮ ਦੇ ਹਾਲਾਤ ਵੀ ਹੁੰਦੇ ਨੇ ਜਿਹੜਾ ਪੈਸਾ ਪਿਆ ਲੋ ਆ ਤੇ ਹਰ ਵਾਰੀ ਤੁਹਾਡੇ ਕੰਮ ਦੇ ਹਾਲਾਤ ਖਰਾਬ ਹੋ ਜਾਂਦੇ ਕਰਦੇ ਮੈਂ ਆਪਣੀ ਮਾਂ ਦਾ ਖਤਮ ਤੋਂ ਜਿਹੜਾ ਮੈਨੂੰ ਕਹੀ ਜਾ ਰਹੀ ਹੈ ਮੇਰੀ ਕਹਿਣ ਦੇ ਉੱਤੇ ਦੋ ਤਿੰਨ ਲੱਖ ਲਾ ਦਿਓਗੇ ਤੁਸੀਂ ਤੇ ਕੋਈ ਫਰਕ ਪੈ ਚੱਲਾ ਤੁਹਾਡੀ ਜੇਬ ਕੋਈ ਫਰਕ ਪੈ ਜਾਏਗਾ ਤੇ ਵੀ ਬੁੱਢੀ ਦੇ ਕਹਿਣ ਤੇ ਮੈਂ ਉਹਦੇ ਵਿਆਹ ਦੇ ਪੈਸੇ ਲਾਉਣ ਡਿਆ ਹੋਰ ਮੈਂ ਮਤਲਬ ਕਿਹਦੇ ਸਾਰੇ ਵਿਆਹ ਦੇ ਉੱਤੇ ਨਵੇਂ ਸੈੱਟ ਪਾਣਗੇ ਤੇ ਮੈਂ ਪੁਰਾਣਾ ਪਾ ਕੇ ਫਿਰ ਮੈਂ ਨਹੀਂ ਕਰੋ ਕੀ ਸਟਾਈਲ ਲੈ ਦਿਓ ਭਾਜੀ ਤੇਰੇ ਤੁਹਾਨੂੰ ਵੀ ਕੋਸ ਸਟਾਈਲ ਲੈ ਕਿਹੜਾ ਪਿੱਕੋ ਸਟੈਲ ਨਹੀਂ ਇਹਨੂੰ ਕਾਲਾ ਸ਼ੇ ਪਾਕੂ ਸਟੈਲ ਸਟੈਣੇ ਪੰਮੇ ਰਹਿਣ ਜਿੱਦਾਂ ਤੁਹਾਡੇ ਨੈਣ ਨਕਸ਼ਾ ਈ ਪੀ ਮੈਂ ਮਾਂ ਦਾ ਪੋਤਾ ਜਾਊਂਗੀ ਇੱਥੇ ਜੰਮਣਾ ਨੀ ਕਿਸੇ ਬਨੇਰੇ ਤੇ ਆਏ ਗਏ ਆਮ ਤੁਸੀਂ ਸਹੀ ਕਹਿ ਰਹੇ ਹੋ ਲੇਕਿਨ ਵੇਖੋ ਮੇਰੇ ਤੁਹਾਨੂੰ ਮੈਂ ਘਰ ਵੇਖਿਆ ਨਾ ਮੈਂ ਘਰ ਵੀ ਜਾ ਰਹਾ ਮਾਈ ਬਾਜੀ ਮੇਰੇ ਮੈਂ ਪੁੱਛੋ ਯਕੀਨ ਮੰਗਾਂ ਤੁਹਾਡੇ ਭਰਾ ਮੂੰਹ ਆਏ ਤਾਂ ਵਾ ਜਿੱਦਾਂ ਕੁੱਤਾ ਪੈਂਚਰ ਹੋਇਆ ਹੁੰਦਾ ਯਕੀਨ ਮੰਗਾਂ ਕਿਸੇ ਮਿਹਰਬਾਨੀ ਘਰ ਵੀ ਜਾਣਾ ਵਾ ਘਰ ਤੇ ਅੱਛਾ ਹੁਣ ਮੈਨੂੰ ਦੱਸ ਮੈਂ ਉਹਨਾਂ ਨੂੰ ਦੱਸਾਂ ਫਾਈਨਲ ਕਰਕੇ ਮੈਂ ਦੱਸਾਂਗੀ ਸੁਣ ਲੈਣਾ ਬਾਜੀ ਦੇਖੋ ਲੋਕਾਂ ਨੇ ਅੱਗੇ ਦਾੜੀ ਰੱਖੀ ਹੁੰਦੀ ਇਹਨੇ ਆਪਣੇ ਪਿੱਛੇ ਦਾੜੀ ਰੱਖੀ ਹੈ ਇਹ ਦੇਖੋ ਬੇਭਾਸ਼ਾ ਰਿਹਾ ਕਿਸ ਉਹ ਚੁੱਪ ਵੀ ਕਰ ਜਾ ਅੱਛਾ ਭਾਈ ਗੁਲਫਾਮਾ ਠੀਕ ਹੈ ਠੀਕ ਹੈ ਤੁਸੀਂ ਸਾਰੇ ਗੱਲ ਪੁੱਛ ਰਹੇ ਜਿਵੇਂ ਬੜੇ ਪੁਰਾਣੇ ਰਿਸ਼ਤੇਦਾਰ ਹੋ ਤੁਸੀਂ ਇਹਨਾਂ ਦੇ ਤੁਹਾਡੀ ਗੱਲ ਤੋਂ ਵਜ੍ਹਾ ਘੰਘੂਰੇ ਮੈਨੂੰ ਮਾਰੇ ਇੱਕ ਹੋਰ ਫਾਈਨਲ ਕਰ ਦਿਓ ਐ ਲਾ ਇਹ ਤੇ ਦੇਖਣ ਦਿਓ ਇਹ ਉਹ ਹੀ ਹੈ ਜਿਹੜਾ ਪਹਿਲੇ ਤੂੰ ਵੇਖਿਆ ਵਾ ਐ ਲਾ ਅੱਛਾ ਇਸ ਤਰ੍ਹਾਂ ਨਾ ਮੇਰੀ ਗੱਲ ਸੁਣ ਇਹਦੀ ਬੇਗਮ ਵਾਸਤੇ ਆਪਣੀ ਭਰਜਾਈ ਵਾਸਤੇ ਹਾਂਜੀ ਤੁਸੀਂ ਸੈੱਟ ਆ ਲਾ ਕਰੋ ਸੁਣ ਦੇ ਇਹ ਕਰੋ ਸਿੰਗਾਪੁਰੀ ਆਪਣੇ ਵਾਸਤੇ ਠੀਕ ਹੈ ਅਤੇ ਬਹੁਤ ਹਾਈ ਦੀ ਸਪੈਸ਼ਲ ਜਿਹੀ ਜਿਸ ਦਿਨ ਇਹਦੀ ਸ਼ਾਦੀ ਹੋਣੀ ਹਾਂਜੀ ਉਦੋਂ ਭਾਵੇਂ ਤੁਹਾਨੂੰ ਚੈਨ ਲੋਕਰ ਜਾਣ ਹਾਏ ਆਪਣਾ ਨੂੰ ਗਿਫਟ ਕਰੂੰਗਾ ਅੱਛੇ ਲੱਗੇਗਾ ਇਨਸ਼ਾ ਮੈਂ ਇਹਨੂੰ ਕਰਾਂਗਾ ਇਹਨੂੰ ਕਰਨਾ ਇਹਨੂੰ ਨਹੀਂ ਮੈਂ ਤਿਆਰ ਇਹ ਤਾਂ ਤੁਸੀਂ ਨਾ ਨਹੀਂ ਨਹੀਂ ਪਰ ਆਮ ਦੁਆ ਲੈ ਕੇ ਇਹਨੂੰ ਸਾਡੀ ਸ਼ਾਦੀ ਹੋ ਗਈ ਹੈ ਇਹ ਨਹੀਂ ਸ਼ਾਦੀ ਇਹ ਹੈ ਤੇ ਮੈਂ ਬਿਨਾਂ ਤੋਂ ਕਹਿ ਰਹੀ ਹਾਂ ਇੱਕ ਸ਼ਾਦੀ 'ਤੇ ਗਿਫਟ ਭਾਵੇਂ ਤੁਹਾਨੂੰ ਦੇ ਹਾਂਜੀ ਇਹਨਾਂ ਦੀ ਖੁਸ਼ੀ ਇਹ ਤਾਂ ਸਜ਼ਾ ਮਿਲੀ ਨਾ ਹਾਂਜੀ ਮੈਨੂੰ ਮੈਨੂੰ ਮਿਲੀ ਮੈਨੂੰ ਮੈਨੂੰ ਦੋ ਮਿਲੀਆਂ ਨੇ ਇੱਕ ਨਹੀਂ ਇੱਕ ਅਤੇ ਇੱਕ ਅੰਗੂਠੀਆਂ ਪਈਆਂ ਨੇ ਬਣੀਆਂ ਅੰਗੂਠੀਆਂ ਤੇ ਟਿੱਕਾ ਬਣਿਆ ਪਿਆ ਪੰਜ ਤਰੀਕ ਨੂੰ ਭਜਵਾ ਦੇਣੇ ਤੁਸੀਂ ਠੀਕ ਹੈ ਸਰ ਠੀਕ ਹੈ ਚੈੱਕ ਤੁਹਾਨੂੰ ਮੈਂ ਕੱਟ ਦਿੰਦਾ ਵਾ ਠੀਕ ਹੈ ਜਨਾਬ ਟੋਟਲ ਪੈਸੇ ਬਣਾ ਕੇ ਮੈਨੂੰ ਦੱਸ ਦਿਓ ਦੋਵਾਂ ਦੇ ਠੀਕ ਹੈ ਜਨਾਬ ਤੇ ਚੈਨ ਨੂੰ ਉਹ ਜਿਹੜੀ ਤੁਸੀਂ ਚੈਨ ਕਹਿ ਰਹੇ ਹੋ ਉਹ ਬਾਅਦ ਜੋ ਤੁਸੀਂ ਅਸੀਂ ਕਰ ਲਾਂਗੇ ਠੀਕ ਹੈ ਸਰ ਠੀਕ ਹੈ ਹੁਣ ਇਹਨਾਂ ਨੂੰ ਉਹ ਵਿਖਾ ਦਿਓ ਜੋ ਇਹ ਵੇਖਣਾ ਚਾਹ ਰਹੇ ਨੇ ਫਾਈਨਲ ਕਰਦੇ ਨੇ ਨਾ ਆਹੋ ਫਾਈਨਲ ਹੋ ਗਏ ਨੇ ਅੱਛੇ ਸੁਣਨਾ ਸੈਟ ਮੈਂ ਪਸੰਦ ਕਰੇ ਤੇ ਅੱਛੇ ਨਹੀਂ ਹੋ ਸਕਦੇ ਅੱਛੇ ਨਹੀਂ ਹੋ ਸਕਦੇ ਵਿਚਕਾਰ ਵਾਲੀ ਉਂਗਲ ਦੀ ਅੰਗੂਠੀ ਵੀ ਇੱਕ ਲੈ ਇਹ ਲਾ ਦੇਣੀ ਮੈਂ ਕੈਂਚੀ ਨਾਲ ਕੱਟ ਭਰ ਕੇ ਜਿਹਦੇ ਮੈਂ ਛਾਲੀ ਕੱਟੀ ਦੀ ਉਹਦੇ ਵਿੱਚ ਰੱਖ ਲਿਆ ਜੀ ਕੱਟ ਦੇਣੀ ਚਾਹ ਵੇਖ ਕਿੰਨੇ ਚੜੇ ਹੁੰਦੇ ਤੈਨੂੰ ਮਿੰਟ ਬਾਅਦ ਮਿੰਟ ਬਾਅਦ ਮਿੰਟ ਵਿਆਹ ਦੇ ਚਾਹ ਹੀ ਹੁੰਦੇ ਨੇ ਬੱਚਿਆਂ ਨੂੰ ਕੀ ਮਤਲਬ ਹੋ ਗਿਆ ਅੱਜ ਕੱਲ੍ਹ ਦੀ ਜਨਰੇਸ਼ਨ ਨੂੰ ਚਾਹ ਹੀ ਨੇ ਵਿਆਹ ਦੇ ਭੈਣਾਂ ਨੂੰ ਹੀ ਵਧਦੇ ਹੋਏ ਭੈਣ ਕਿਸੇ ਭੈਣਾਂ ਨੇ ਤੇ ਚਾਹ ਕਰਨੇ ਹੀ ਨੇ ਕਿਸੇ ਦੇ ਚੰਨ ਵਰਗਾ ਕਿਸੇ ਦੇ ਪੰਨਿਓ ਕਰਨੇ ਜਾ ਇਹਨਾਂ ਹਾਲੇ ਮੇਰੇ ਭਰਾ ਦੀ ਸਹੀ ਖੂਬਸੂਰਤੀ ਉੱਠਣ ਨੀ ਡਈ ਹਾਲੇ ਨਹੀਂ ਧੁੱਪ ਨੀ ਨਾ ਹੈਗੀ ਹਰੇ ਤਾਂ ਪਿਛਲੇ ਮਹੀਨੇ ਕੁੜੀਆਂ ਦੋ ਤਵੀਰ ਫਰਾਏ ਮੇਰੇ ਤੇ ਕੀ ਤੂੰ ਕਿਹਾ ਹੋਈ ਤੁਸੀਂ ਸਹੀ ਕਹਿ ਰਹੇ ਹੋ ਭਾਜੀ ਤੁਹਾਨੂੰ ਕੀ ਕਹਾਵਾਂ ਤੁਸੀਂ ਗਲਤ ਕਹਿ ਰਹੇ ਅੰਗੂਠੀਆਂ ਬਾਰੇ ਨੂੰ ਅੱਛਾ ਬਿੱਲ ਬਿੱਲ ਬਣਾ ਹਾਂਜੀ ਸਦੀ ਬਿੱਲ ਬਣਾ ਲੈਂਦੇ ਤੁਹਾਡੇ
ਤੇ ਤੁਸੀਂ ਉਹ ਆਪਣਾ ਕੀ ਨਾਂ ਲਈਦਾ ਸਾਰੇ ਖਿੱਚ ਲਓ ਸਾਰੇ ਖਿੱਚ ਲਓ ਓਕੇ ਕ੍ਰਿਸ਼ਨ ਹਾਂਜੀ ਸਦੀ ਚਲੀ ਬਣਾ ਪੈਸੇ ਤੇ ਇਹਨਾਂ ਨੇ ਦੇਣ ਚਲੀ ਉਹ ਸਦੀ ਵਜੇ ਬਣ ਜਾਂਦੀ ਹੈ ਤੁਸੀਂ ਦੱਸੋ ਇੱਕ ਹੋਏ ਨਾ ਤੁਹਾਡਾ ਸੈੱਟ ਇੱਕ ਹੋਏ ਨਾ ਵਾਲਾ ਭਰਜਾਈਆ ਸੈੱਟ ਇੱਕ ਹੋਏ ਨਾ ਮੂੰਹ ਦੁਖਾਈਆ ਸੈੱਟ ਇੱਕ ਤੀਬਣ ਜਿਹੜਾ ਤੁਹਾਡਾ ਬਿੱਲ ਹੈ ਨਾ ਇੱਕ ਤੀਬਣ ਕੋਈ 11,50,000 ਰੁਪਇਆ ਬਣ ਚੰਗੀ ਸ਼ਾਹ ਬਾਰ ਬਾਰ ਨੀ ਲੱਭਦੀ ਹੁੰਦੀ ਤੁਹਾਨੂੰ ਮੈਂ ਕਹਿਤਾ ਜੋ ਬਣੇ ਆ ਉਹੀ ਲੈਣਾ ਮੈਂ ਹੁਣ ਮੇਰੇ ਕੋਲ ਪੈਸੇ ਨੀ ਹੈਗੇ ਮੈਂ ਕਿਉਂ ਨੀ ਹੈਗੇ ਪੈਸੇ ਮੈਂ ਨੀ ਲੱਗਦਾ ਕਿੱਥੇ ਏਟੀਐਮ ਤੁਹਾਡਾ ਕਾਰਡ ਉਹਦੇ ਵਿੱਚ ਮੈਂ ਅੱਜ ਏਟੀਐਮ ਖਾਲੀ ਕਰਾ ਕੇ ਜਾਏ ਇਹਨੇ ਪੈਸੇ ਤੁਸੀਂ ਕਿੱਥੇ ਕਰਨੇ ਜੇ ਬਾਜੀ ਨਹੀਂ ਤੁਸੀਂ ਸੈੱਟ ਲੈ ਤੇਰੀ ਕਬਰ ਵੀ ਪੱਕੀ ਕਰਾਣੀ ਮੈਂ ਉਹਦੇ ਨਾਲ ਪੈਸਿਆਂ ਨਾਲ ਕਿਉਂਕਿ ਇਸ ਤੋਂ ਬਾਅਦ ਤੇਰੀ ਲਾਸ਼ ਹੀ ਹੋਈ ਨਹੀਂ ਦੌੜਦਾ ਕੱਚੀ ਚੋ ਵੀ ਕੱਚੀ ਰਹਿਣ ਦੇਣਾ ਤੁਸੀਂ ਉਹ ਪੈਸੇ ਮੇਰੇ ਸੈੱਟ ਤੇ ਲਾਓ ਤੁਸੀਂ ਮੈਂ ਨਹੀਂ ਲੈ ਕੇ ਦੇਣਾ ਮੈਂ ਲੈਣਾ ਅਸਲਾਮ ਅਲੈਕੁਮ ਜੀ ਕੀ ਹਾਲ ਚਾਲ ਹੈ ਨਾਜ਼ਰੀਨ ਠੀਕ ਠਾਕ ਸਭ ਚੰਗੇ ਵਧੀਆ ਮੈਂ ਤੁਹਾਡਾ ਆਪਣਾ ਸ਼ਰੀ ਖਾਨ ਅਸਲਾਮ ਅਲੈਕੁਮ ਜੀ ਮੈਂ ਤੁਹਾਡੀ ਆਪਣੀ ਅਨੀਤਾ ਇਰਾਨੀ ਕੀ ਹਾਲ ਚਾਲ ਨੇ ਠੀਕ ਹੋ ਖੁਸ਼ ਹੋ ਰਾਜ਼ੀ ਹੋ ਵਧੀਆ ਹੋ ਤੇ ਅੱਜ ਦਾ ਸਾਡਾ ਐਪੀਸੋਡ ਤੁਹਾਨੂੰ ਕਿਹਦਾ ਲੱਗਿਆ ਅਸੀਂ ਮਿੱਠੂ ਦੇ ਵਿਆਹ ਵਾਸਤੇ ਸ਼ਾਪਿੰਗ ਕਰਨ ਆਏ ਹਾਂ ਜ਼ੇਵਰ ਲੈਣ ਆਏ ਹਾਂ ਤੇ ਇਹ ਸਾਰਾ ਦੱਸਣਾ ਕਿ ਕਮੈਂਟਸ ਬਾਕਸ ਜ਼ਰੂਰ ਦੱਸਣਾ ਕਿ ਤੁਹਾਨੂੰ ਕਿਹਦਾ ਲੱਗਿਆ ਜਾਂ ਜ਼ੇਵਰ ਦੇਣਾ ਪਸੰਦ ਕੀਤਾ ਜੀ ਤੁਹਾਨੂੰ ਕਿਹੜਾ ਪਸੰਦ ਹੈ ਔਰ ਦੁਨੀਆਂ ਦੇ ਜਿਸ ਜਿਸ ਕੋਨੇ 'ਚ ਵੀ ਸਾਨੂੰ ਪਿਆਰ ਕਰ ਰਹੇ ਹੋ ਲਾਈਕ ਕਰ ਰਹੇ ਹੋ ਸਪੋਰਟ ਕਰ ਰਹੇ ਹੋ ਸਾਨੂੰ ਇੱਦਾਂ ਹੀ ਸਪੋਰਟ ਕਰਦੇ ਰਹਿਣਾ ਸਾਨੂੰ ਤੁਹਾਡੇ ਸਪੋਰਟ ਦੀ ਬਹੁਤ ਜ਼ਰੂਰਤ ਹੈ ਔਰ ਦੇਖ ਰਹੇ ਨਾ ਦੀਦੀ ਕਰ ਰਹੇ ਨਾ ਦੇਖ ਰਹੇ ਨਾ